ਸਭ ਸਾਨੂੰ ਲੈ ਕੇ ਆਏ ਨੇ ਜਿਹੜੀ ਇਹਦੀ ਪੁਰਾਣੀ ਆਬਾਦੀ ਹੈ ਔਰ ਇਹਦੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਵੰਡ ਪੰਜਾਬ ਦੀ ਟੀਮ, ਅੱਜ ਅਸੀਂ ਆਏ ਹਾਂ ਸਾਗੋ ਭਾਗੋ। ਇੱਥੇ ਸਾਡੇ ਇੱਕ ਦੋਸਤ ਨੇ ਮੁਹੰਮਦ ਰਜ਼ਵਾਨ ਸਿੰਧੂ ਸਾਹਿਬ, ਉਹਨਾਂ ਨੇ ਸਾਨੂੰ ਬੁਲਾਇਆ। ਸੇਲ ਅਹਿਮਦ ਪੱਟੀ, ਰਾਣਾ ਅਸਮਾਨ ਰਜ਼ਾ ਅਤੇ ਵਾਸੇ ਰਾਣਾ, ਇੱਥੇ ਅੱਜ ਅਸੀਂ 1947 ਦੇ ਹਵਾਲੇ ਨਾਲ ਬਜ਼ੁਰਗਾਂ ਨੂੰ ਮਿਲਣ ਆਏ ਹਾਂ ਅਤੇ ਉਹਨਾਂ ਕੋਲੋਂ ਪੁੱਛਾਂਗੇ ਕਿ ਇਸ ਪਿੰਡ 'ਚ ਪਾਕਿਸਤਾਨ ਬਣਨ ਤੋਂ ਪਹਿਲਾਂ ਕੌਣ ਕੌਣ ਲੋਕ ਰਹਿੰਦੇ ਸਨ ਔਰ ਉਹਨਾਂ ਦਾ ਰਹਿਣ ਸਹਿਣ ਕੀ ਸੀ, ਅਤੇ ਹੁਣ 47 ਤੋਂ ਬਾਅਦ ਜਿਹੜੇ ਲੋਕ ਆਏ ਨੇ ਉਹ ਕਿੱਥੋਂ ਆਏ, ਕਿਸ ਤਰ੍ਹਾਂ ਆਏ, ਕੀ ਉਹਨਾਂ ਨੇ ਮੁਸ਼ਕਲਾਂ ਉਠਾਈਆਂ, ਇਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਅਸੀਂ ਬਜ਼ੁਰਗਾਂ ਨੂੰ ਮਿਲਣੇ ਹਾਂ ਜਿਹੜੇ ਇੱਥੋਂ ਦੇ ਸਾਗੋ ਭਾਗੋ ਦੇ ਮਕਾਮੀ ਰਹਿਣ ਵਾਲੇ ਨੇ। ਬਜ਼ੁਰਗੋ, ਕੀ ਨਾਂ ਹੈ ਤੁਹਾਡਾ? ਜੀ ਮੁਹੰਮਦ ਲਤੀਫ। ਅਤੇ ਅਸੀਂ ਇਹ ਜਿਹੜੇ ਪਿੰਡ ਬੈਠੇ ਇਹਦਾ ਕੀ ਨਾਂ ਹੈ? ਇਹਦਾ ਨਾਂ ਸਾਗੋ ਭਾਗੋ। ਸਾਗੋ ਭਾਗੋ। ਅਤੇ ਇਹਦਾ ਜ਼ਿਲ੍ਹਾ? ਜ਼ਿਲ੍ਹਾ ਗੁਜਰਾਲਾ। ਅੱਛਾ। ਅਤੇ ਤਹਿਸੀਲ? ਜੀ ਤਹਿਸੀਲ ਨੁਸ਼ਹਿਰਾ। ਨੁਸ਼ਹਿਰਾ। ਅਤੇ ਇਹਦੇ ਨਾਲ ਨਾਲ ਜਿਹੜੇ ਪਿੰਡ ਨੇ ਉਹਨਾਂ ਦਾ ਕਿਸੇ ਦਾ ਪਤਾ ਤੁਹਾਨੂੰ ਨਾਂ, ਜਿਹੜੇ ਦੇ ਸੱਜੇ ਖੱਬੇ ਨੇ? ਆ ਪੰਜ ਗਲੀਆਂ ਨੇ। ਅੱਛਾ ਜੀ। ਟੱਲਾ, ਗੋਬਿੰਦਾ। ਅੱਛਾ। ਅਰਜਾਦਾ। ਅੱਛਾ। ਚੀਦੋਆਲਾ। ਠੀਕ ਹੈ। ਅਤੇ ਤੁਹਾਡੇ ਵਾਲਦ ਸਾਹਿਬ ਦਾ ਕੀ ਨਾਂ ਸੀ? ਮੇਰੇ ਵਾਲਦ ਸਾਹਿਬ ਨਾਲ ਸੁਲਤਾਨ ਸੀ। ਸੁਲਤਾਨ। ਅਤੇ ਤੁਹਾਡੇ ਦਾਦਾ ਜੀ ਦਾ? ਦਾਦਾ ਜੀ ਨਾਂ ਸ਼ਮਨਦੀਨ ਸੀ। ਸ਼ਮਸ਼। ਅਤੇ ਤੁਹਾਡੀ ਕੌਮ ਕੀ ਹੈ? ਮਲਕ। ਮਲਕ। ਤੁਹਾਡੇ ਵੱਡੇ ਵਡੇਰੇ ਇਸੇ ਪਿੰਡ ਦੇ ਰਹਿਣ ਵਾਲੇ ਸਨ? ਇੱਥੇ ਰਹਿਣ ਵਾਲੇ। ਇੱਥੇ ਰਹਿਣ। ਅਤੇ ਤੁਸੀਂ ਪਾਕਿਸਤਾਨ ਬਣਨ ਤੋਂ ਪਹਿਲਾਂ ਪੈਦਾ ਹੋਏ ਜਾਂ ਬਾਅਦ? ਬਾਅਦ ਜਾ ਕੇ ਭਾਈ ਆਇਆ ਨਾ, ਉਦੋਂ ਬਾਅਦ ਜੋ ਆਇਆ ਮੈਂ। ਅੱਛਾ। ਤੁਸੀਂ ਫਿਰ ਆਪਣੇ ਬਜ਼ੁਰਗਾਂ ਕੋਲੋਂ ਗੱਲਾਂ ਤਾਂ ਸੁਣੀਆਂ ਹੋਣੀਆਂ ਨੇ ਨਾ? ਆਹ ਗੱਲਾਂ ਬੈਠੇ ਕਰਦੇ ਹੁੰਦੇ ਸਨ। ਆਹ ਖੁਰਲੀਆਂ ਕੋਈ ਥੋੜ੍ਹੀ ਥੋੜ੍ਹੀ ਯਾਦ ਨੇ? ਆਹ ਥੋੜ੍ਹੀ ਬਹੁਤ ਯਾਦ ਨੇ, ਕੋਈ ਨਹੀਂ। ਅੱਛਾ। ਇੱਥੇ ਜਿਹੜੇ ਜੱਟ ਰਹਿੰਦੇ ਸਨ ਸਿੱਖ, ਉਹ ਕਿਹੜੀ ਕੌਮ ਦੇ ਸਨ? ਆਹ ਪਾਸਾ ਬਰਿਆਰਾਂ ਦਾ ਸੀ। ਅੱਛਾ। ਆਉਂਦੇ ਹੁੰਦੇ ਸਨ ਅਤੇ ਉੱਧਰ ਸਨ ਦੂਜੇ ਕੋਈ ਉਹ ਮੱਲੀ ਸਾ ਜਾ ਦੇ। ਅੱਛਾ। ਕੋਈ ਬਰਿਆਰ ਸਨ ਦੂਜੇ, ਕੀ ਨਾਂ ਲੈਂਦੇ ਹੈਗੇ ਪਏ? ਅੰਜਰਾ। ਆਏ ਹੋਏ ਕੌਮਾਂ ਗੱਲਾਂ ਕਰਦੇ ਹੋ। ਕੋਈ ਖੱਤਰੀ ਵੀ ਆਇਆ ਸੀ ਇੱਥੇ ਮਸ਼ਹੂਰ ਕੋਈ ਦੁਕਾਨ ਵਾਲਾ? ਆਈ ਸੀ। ਕੀ ਨਾਂ ਸੀ ਉਹਦਾ? ਉਹਦੇ ਨਾਂ ਦਾ ਨਹੀਂ ਪਤਾ, ਉਹ ਜਿਹੜਾ ਸਾਡੇ ਬਸ਼ੀਰ ਕੋਲ ਘਰ ਸੀ ਉਹ ਖੱਤਰੀ। ਅੱਛਾ ਅੱਛਾ ਅੱਛਾ। ਇੱਕੋ ਦੁਕਾਨ ਸੀ? ਹਾਂ, ਇੱਕ ਹੀ ਦੁਕਾਨ ਸੀ, ਇੱਕੋ ਹੀ ਸੀ। ਅਤੇ ਸਿੱਖਾਂ 'ਚੋਂ ਜਿਹੜਾ ਕੋਈ ਨੰਬਰਦਾਰ ਸੀ ਉਹਦਾ ਨਾਂ ਹੈ ਯਾਦ ਕਿਸੇ ਕੋਲੋਂ ਸੁਣਿਆ ਹੋਵੇ? ਉਹਦਾ ਕੋਈ ਨਾਂ ਯਾਦ ਨਹੀਂ। ਅਤੇ ਜਿਹੜੇ ਸਿੱਖ ਇੱਥੇ ਰਹਿੰਦੇ ਸਨ ਉਹਨਾਂ 'ਚੋਂ ਕਿਸੇ ਦਾ ਨਾਂ ਯਾਦ ਜੇ? ਇਹਦਾ ਦੂਜੇ ਦਾ ਜਿਹੜਾ ਭਲਵਾਨ ਹਜ਼ਾਰਾ, ਉਹਦਾ ਨਾਂ ਯਾਦ। ਉਹ ਕੀ ਕੁਸ਼ਤੀਆਂ ਸ਼ੁਸ਼ਤੀਆਂ ਲੜਦਾ ਸੀ? ਹਾਂਜੀ। ਭਲਵਾਨ ਸੀ, ਮਸ਼ਹੂਰ ਆਦਮੀ ਸੀ? ਬੜਾ ਮਸ਼ਹੂਰ ਸੀ। ਕੀ ਨਾਂ ਸੀ ਉਹਦਾ? ਹਜ਼ਾਰਾ। ਹਜ਼ਾਰਾ। ਅਤੇ ਉਹ ਫਿਰ ਕਦੀ ਇੱਥੇ ਆਏ ਨੇ ਵਾਪਸ? ਉਹ ਚਿੱਠੀਆਂ ਚਿੱਠੀਆਂ ਬੜੀਆਂ ਘਾਲਦਾ ਰਿਹਾ ਲਾਹੌਰੋਂ। ਅੱਛਾ। ਮੇਰਾ ਨੰਬਰ ਉਹਦਾ ਟਕਰਾਅ ਨਹੀਂ ਫਿਰ ਹੋਇਆ। ਤੁਹਾਡੇ ਵਾਲਦ ਸਾਹਿਬ ਨੂੰ ਚਿੱਠੀਆਂ ਘੱਲਦਾ ਰਿਹਾ? ਹਾਂਜੀ, ਉਹਨਾਂ ਦੇ ਲੰਗੋਟੇ ਭਰਾ ਸੀ। ਅੱਛਾ। ਉਹਨਾਂ ਦਾ ਲੰਗੋਟਾ ਭਰਾ ਸੀ, ਰਲ ਕੇ ਉਹ ਕੁਸ਼ਤੀਆਂ ਲੜਦੇ ਹਨ? ਹਾਂਜੀ। ਅੱਛਾ ਅੱਛਾ। ਅਤੇ ਉਂਝ ਉਹਨਾਂ 'ਚੋਂ ਗਿਆ ਸਿੱਖਾਂ 'ਚੋਂ ਕੋਈ ਆਇਆ ਨਹੀਂ? ਨਹੀਂ, ਵਾਪਸ ਨਹੀਂ ਆਇਆ। ਵਾਪਸ ਨਹੀਂ ਆਇਆ। ਚਲੋ ਠੀਕ ਹੈ। ਬਜ਼ੁਰਗਾਂ ਨਾਲ ਅਸੀਂ ਗੱਲ ਕੀਤੀ ਜੀ, ਉਹਨਾਂ ਨੂੰ ਜਿੰਨਾ ਇਲਮ ਸੀ ਉਹਨਾਂ ਦੱਸਿਆ। ਹੁਣ ਸਾਡੇ ਨਾਲ ਬੈਠੇ ਨੇ ਬਜ਼ੁਰਗ, ਇਹਨਾਂ ਨੂੰ ਪੁੱਛਦੇ ਹਾਂ ਇਹ ਕਿੱਥੋਂ ਆਏ ਨੇ ਅਤੇ ਇਹਨਾਂ ਨੇ ਜਿਹੜਾ ਅਸੀਂ ਹੁਣ ਮੇਰੇ ਨਾਲ ਬੈਠੇ ਨੇ ਬਜ਼ੁਰਗ, ਇਹਨਾਂ ਨੂੰ ਪੁੱਛਦੇ ਹਾਂ ਇਹ ਪਾਰਟੀਸ਼ਨ ਤੋਂ ਪਹਿਲਾਂ ਕਿੱਥੋਂ ਆਏ ਨੇ, ਪਾਰਟੀਸ਼ਨ ਤੋਂ ਬਾਅਦ ਕਿੱਥੋਂ ਆਏ ਨੇ, ਅਤੇ ਇਹਨਾਂ ਨੇ ਕਿਸ ਤਰ੍ਹਾਂ ਉਹ ਸਫ਼ਰ ਤੈਅ ਕੀਤਾ, ਇਹਨਾਂ ਦਾ ਮਸ਼ਰਕੀ ਪੰਜਾਬ 'ਚ ਪਿੰਡ ਕਿਹੜਾ ਸੀ, ਸਾਰੀ ਗੱਲਬਾਤ ਇਹਨਾਂ ਨੂੰ ਪੁੱਛਦੇ ਹਾਂ। ਅਸਲਾਮ ਅਲੈਕਮ। ਵਾਲੇਕੁਮ ਸਲਾਮ। ਕੀ ਨਾਂ ਹੈ ਤੁਹਾਡਾ? ਅਲੀ ਹਸਨ। ਅਲੀ ਹਸਨ। ਅਤੇ ਤੁਹਾਡੇ ਵਾਲਦ ਸਾਹਿਬ ਦਾ ਕੀ ਨਾਂ ਹੈ? ਹਾਂਜੀ। ਤੁਹਾਡੇ ਅੱਬਾ ਜੀ ਦਾ ਕੀ ਨਾਂ ਹੈ? ਰੁਸਤਮ। ਰੁਸਤਮ। ਦਾਦੇ ਦਾ ਨਾਂ ਦਾ ਵੀ ਪਤਾ ਹੈ? ਕੀ ਨਾਂ ਹੈ? ਕਿਹਦੇ? ਦਾਦੇ ਦਾ। ਦਾਦੇ ਦੇ ਨਾਂ? ਆ ਕਾਦਰ ਬਖਸ਼। ਕਾਦਰ ਬਖਸ਼। ਅਤੇ ਹੁਣ ਜਿਹੜੇ ਪਿੰਡ ਤੁਸੀਂ ਬੈਠੇ ਇਹਦਾ ਕੀ ਨਾਂ ਹੈ? ਐਰੂ ਖੁਰਦ। ਇਹਦਾ ਕੀ ਨਾਂ ਹੈ ਜਿੱਥੇ ਹੁਣ ਬੈਠੇ ਹਾਂ? ਇਸ ਪਿੰਡ ਦਾ ਕੀ ਨਾਂ ਹੈ? ਸਾਗੋ ਭਾਗੋ। ਸਾਗੋ ਭਾਗੋ। ਇਹਦੇ ਨਾਲ ਨਾਲ ਜਿਹੜੇ ਪਿੰਡ ਨੇ ਉਹਨਾਂ ਦਾ ਨਾਂ ਆਉਂਦੇ ਨੇ ਦੱਸੋ?
ਉੱਚੀ ਬੋਲੋ ਜ਼ਰਾ। ਆਚੀ ਦਵਾਲਾ। ਅੱਛਾ। ਪੰਜ ਗ੍ਰਹੀ। ਅੱਛਾ। ਬਾਹਮਣੀਆਂ। ਅੱਛਾ। ਬੋਰੇ। ਅੱਛਾ। ਥਾਬਲ। ਵਾਹ। ਮਦਰ ਚੱਕ। ਠੀਕ ਹੈ। ਚੌਧਰੀ ਚੱਕ। ਠੀਕ ਹੈ। ਇਹ ਨਾ ਯਾਨੀ ਚਾਰ ਚਪੇਰੇ ਦੇਦੇ। ਇਹਦਾ ਜ਼ਿਲ੍ਹਾ ਕਿਹੜਾ ਹੈ? ਜ਼ਿਲ੍ਹਾ ਗੁਜਰਾਲਾ। ਅਤੇ ਤਹਿਸੀਲ? ਤਹਿਸੀਲ ਨੁਸ਼ਹਿਰਾ। ਨੁਸ਼ਹਿਰਾ। ਵਿਰਕਾ ਦਾ। ਵਿਰਕਾ। ਇਹਦੇ ਨੰਬਰਦਾਰ ਕਿੰਨੇ ਨੇ? ਇੱਥੇ ਆ ਇੱਕੋ ਨੰਬਰਦਾਰ। ਕੀ ਨਾਂ ਇਹਦਾ? ਉਹਦੇ ਦਾ ਕੀ ਬੋਲਾਂ ਦਾ? ਨਜ਼ੀਰ। ਨਜ਼ੀਰ। ਪੁਰਾਣੇ ਬੰਦੇ ਦਾ, ਪੁਰਾਣੇ ਦਾ। ਨਜ਼ੀਰ ਉਹਦੇ ਨਾਂ ਨੰਬਰਦਾਰ। ਚੁੱਪ ਕਰੋ। ਨਜ਼ੀਰ ਜੀ। ਆ ਅੱਛਾ। ਅਤੇ ਜਿਹੜਾ ਉੱਧਰਲੇ ਪੰਜਾਬ 'ਚ ਤੁਹਾਡਾ ਪਿੰਡ ਸੀ, ਉਹਦਾ ਕੀ ਨਾਂ ਸੀ? ਐਰੂ ਖੁਰਦ। ਐਰੂ ਖੁਰਦ। ਅਤੇ ਤੁਹਾਡੀ ਕੌਮ ਕੀ ਹੈ? ਰਾਜਪੂਤ। ਅਤੇ ਗੋਤ? ਗੋਚਵਾਨ। ਚੌਹਾਨ। ਅਤੇ ਉਹ ਜਿਹੜਾ ਪਿੰਡ ਸੀ, ਉਹਦਾ ਜ਼ਿਲ੍ਹਾ ਕਿਹੜਾ ਸੀ? ਰਿਆਸਤ ਪਟਿਆਲਾ। ਪਟਿਆਲਾ। ਅਤੇ ਤਹਿਸੀਲ? ਤਹਿਸੀਲ ਦਾ ਮੈਨੂੰ ਕੋਈ ਨਹੀਂ ਪਤਾ। ਅੱਛਾ, ਚਲੋ ਕੋਈ ਨਹੀਂ। ਖਰੇ ਥਨੇਸਰ ਸੀ ਕਿ ਕੋਈ ਏਰੀਓ ਜਾਈ ਨਾ। ਉੱਚੀ ਬੋਲੋ ਜ਼ਰਾ। ਤੁਹਾਡੀ ਉਮਰ ਕਿੰਨੀ ਸੀ ਉਦੋਂ? ਸਾਹਿਬ ਮੇਰੀ ਉਮਰ ਜਦੋਂ ਇੱਧਰ ਆਏ ਆ ਨਾ, ਉਦੋਂ 12 ਸਾਲ। 12 ਸਾਲ। ਅਤੇ ਤੁਹਾਡਾ ਜਿਹੜਾ ਪਿੰਡ ਹੈ, ਉਹ ਸਾਰਾ ਰਾਜਪੂਤਾਂ ਦਾ ਸੀ, ਮੁਸਲਮਾਨਾਂ ਦਾ, ਕਿ ਸਿੱਖ ਵੀ ਉਹਦੇ 'ਚ ਰਹਿੰਦੇ ਸਨ? ਨਹੀਂ ਜੀ, ਅੱਧੇ ਸਿੱਖ ਅਤੇ ਅੱਧੇ ਮੁਸਲਮਾਨ। ਅਤੇ ਸਿੱਖ ਕਿਹੜੀ ਕੌਮ ਦੇ ਸਨ? ਇਹ ਕੌਮ ਦਾ ਵਾਈ ਵੂਈ ਕਰਦੇ ਸਨ? ਵਾਈ ਕਰਦੇ ਸਨ? ਹਾਂ, ਵਾਈ ਕਰਦੇ। ਜੱਟ ਸਨ? ਹਾਂ, ਜੱਟ ਸਨ। ਜ਼ਿਮੀਂਦਾਰ ਸਨ? ਜ਼ਿਮੀਂਦਾਰ ਸਨ। ਅਤੇ ਤੁਸੀਂ ਉੱਥੇ ਕੀ ਕੰਮ ਕਰਦੇ ਸੋ? ਅਸੀਂ ਵੀ ਜ਼ਿਮੀਂਦਾਰਾਂ ਕਰਦੇ। ਜ਼ਿਮੀਂਦਾਰਾਂ ਕਰਦੇ ਸੀ। ਤੁਹਾਡੇ ਪਿੰਡ ਦੀ ਆਬਾਦੀ ਕਿੰਨੀ ਕੁ ਸੀ? ਸਾਡੇ ਪਿੰਡ ਦੀ ਆਬਾਦੀ ਆਬਾਦੀ ਤਾਂ ਹੈ ਸੀ ਕੋਈ 80-90 ਘਰ ਸਨ। 80-90 ਘਰ। ਸਕੂਲ ਹੈ ਸੀ? ਸਕੂਲ? ਹਾਂ। ਮੁੰਡਿਆਂ ਦੇ ਪੜ੍ਹਨ ਵਾਲਾ ਸਕੂਲ ਹੈ ਸੀ? ਸਕੂਲ ਕੋਈ ਨਹੀਂ ਸੀ। ਸਕੂਲ ਕੋਈ ਨਹੀਂ। ਸਕੂਲ ਛੱਡ ਕੇ ਮਸਜਿਦ ਨਹੀਂ ਸੀ? ਮਸਜਿਦ ਵੀ ਕੋਈ ਨਹੀਂ ਸੀ? ਹਾਂ, ਮਸਜਿਦ ਉਦੋਂ ਬਣਾਉਣ ਲੱਗੇ ਹਾਂ। ਅੱਛਾ। ਉਦੋਂ ਹੀ ਫਿਰ ਅੱਧੀ ਕੁ ਬਣ ਗਈ ਸੀ, ਫਿਰ ਹੱਲਾ ਜੁਲਾ ਪੈ ਗਿਆ। ਫਿਰ ਗੁਰਦੁਆਰਾ ਹੈ ਸੀ? ਹਾਂ, ਟੋਰਾ ਹੈ। ਗੁਰਦੁਆਰਾ ਹੈ ਸੀ? ਜੀ ਹਾਂ। ਗੁਰਦੁਆਰਾ? ਗੁਰਦੁਆਰਾ ਵੀ ਕੋਈ ਨਹੀਂ। ਕੋਈ ਨਹੀਂ ਸੀ। ਖੱਤਰੀਆਂ ਦੀਆਂ ਦੁਕਾਨਾਂ ਹੈ ਸਨ? ਖੱਤਰੀ ਸਾਡੇ ਪਿੰਡ ਕੋਈ ਨਹੀਂ ਸੀ। ਜਿਹੜਾ ਵੱਡਾ ਇਹਨੂੰ ਸੀ ਨਾ, ਨਾਲ ਹੀ ਸਾਡੇ ਪਿੰਡ ਦੇ, ਉਹਦੇ ਵਿੱਚ ਸਨ ਖੱਚਰੀ। ਉਹ ਕਿੰਨੀ ਕੁ ਦੂਰ ਸੀ? ਐਸੀ ਜਿਵੇਂ ਇੱਥੋਂ ਆ 5 ਗਲੀਆਂ ਕੋਈ 1.25 ਕੁ ਕੋਹ ਸੀ। ਅੱਛਾ। ਅਤੇ ਤੁਹਾਡੇ ਨਾਲ ਨਾਲ ਜਿਹੜੇ ਪਿੰਡ ਸਨ, ਉਹਨਾਂ ਦੇ ਕੀ ਨਾਂ ਨੇ? ਉਹਨਾਂ ਦੇ ਨਾਂ, ਇੱਕ ਤਾਂ ਵੱਡਾ ਇਹਨੂੰ ਸੀ। ਅੱਛਾ। ਇੱਕ ਰੱਤੇ ਖੇੜਾ ਸੀ। ਅੱਛਾ। ਇੱਕ ਮਾਰ ਮਾਜਰਾ ਸੀ। ਅੱਛਾ। ਇੱਕ ਮਹਿਲਾ ਸੀ। ਅੱਛਾ। ਅਤੇ ਇੱਕ ਖਾਂਸਿਓ ਸੀ। ਖਾਂਸੇ? ਹਾਂ, ਖਾਂਸਿਓ ਪਿੰਡ। ਅੱਛਾ। ਇਹ ਪਿੰਡ ਤੁਹਾਡੇ ਨੂੰ, ਤੁਹਾਨੂੰ ਨੇੜੇ ਕਸਬਾ ਸ਼ਹਿਰ ਕਿਹੜਾ ਲੱਗਦਾ ਸੀ ਜਿੱਥੋਂ ਸੌਦਾ ਸੁਦਾ ਲੈਂਦੇ ਸੋ? ਸਮਾਲਾਬਾਦ। ਸਮਾਲਾਬਾਦ। ਤੁਹਾਡੇ ਤੋਂ ਸਨੌਰ ਕਿੰਨੀ ਦੂਰ ਸੀ? ਸਨੌਰ ਤਾਂ ਵਾਹਵਾ ਦੂਰ ਸੀ ਕਿ ਪਟਿਆਲੇ ਦੇ ਲਾਗੇ ਸੀ ਜਾ ਕੇ ਸਨੌਰ। ਅੱਛਾ ਅੱਛਾ। ਅਤੇ ਤੁਸੀਂ ਫਿਰ ਜਦੋਂ ਮੁੰਡੇ ਛੁੰਡੇ ਸੋ, ਅਤੇ ਕੀ ਕੰਮ ਕਰਦੇ ਸੋ ਉੱਥੇ? ਉੱਥੇ ਹਾਂ, ਜ਼ਿਮੀਂਦਾਰਾਂ ਹੀ ਕਰਦੇ ਹਾਂ, ਡੰਗਰ ਵੱਛਾ ਚਾਰਦੇ ਹੁੰਦੇ। ਡੰਗਰ ਵੱਛਾ। ਅਤੇ ਮੁੰਡਿਆਂ ਨਾਲ ਖੇਡਦੇ ਵੀ ਸੋ? ਹਾਂ, ਨਿੱਕੇ ਨਿੱਕੇ ਸੋ, ਉਦੋਂ ਖੇਡਦੇ ਹਾਂ। ਕੀ ਖੇਡਦੇ ਹੁੰਦੇ ਹੋ? ਬਸ ਆ ਜਿਵੇਂ ਮੁੰਡਿਆਂ ਦੀ ਖਿਡਾਰ ਹੁੰਦੀ ਆ, ਮੀਟੀ ਖੇਡ ਲਈ ਜਾਂ ਕਬੱਡੀ ਖੇਡ ਲਈ। ਅੱਛਾ। ਉਹ ਖੇਡਦੇ ਫਿਰਦੇ ਸਨ। ਅੱਛਾ। ਤੁਹਾਡੇ ਪਿੰਡ ਦੇ ਨੇੜੇ ਕੋਈ ਮੇਲਾ ਵੀ ਲੱਗਦਾ ਸੀ? ਕੀ ਸ਼ਾਇਦ ਮੇਲਾ? ਮੇਲਾ? ਆਹੋ, ਮੇਲਾ ਸਾਡੇ ਦੂਰ ਹੀ ਲੱਗਦਾ ਸੀ, ਮੁਹੰਮਦ ਸ਼ਾਹ ਦਾ ਮੇਲਾ। ਕਿੱਥੇ? ਉਹ ਪਿੰਡ ਦਾ ਨਹੀਂ ਮੈਨੂੰ ਯਾਦ ਆ। ਮੇਲੇ ਗਏ ਸੋ ਕਦੀ? ਨਹੀਂ ਜੀ, ਮੈਂ ਕਦੀ ਨਹੀਂ ਗਿਆ, ਉਹ ਤਾਂ ਛੋਟਾ ਜਿਹਾ। ਅੱਛਾ। ਅਤੇ ਤੁਹਾਡੇ ਪਿੰਡ ਕੋਈ ਕੌਡੀ ਛੋਡੀ ਹੁੰਦੀ ਸੀ ਕਦੀ? ਕੌਡੀ? ਹਾਂ, ਤੁਹਾਡੇ ਪਿੰਡ ਕੌਡੀ ਹੁੰਦੀ ਸੀ? ਕੌਡੀ? ਆਹੋ, ਇਹ ਛਿੰਝਾਂ ਬੜੀਆਂ ਪੈਂਦੀਆਂ ਹੁੰਦੀਆਂ ਹਨ, ਘੋਲ ਕੌਡੀਆਂ ਹੁੰਦੀਆਂ ਹੀ ਰਹਿੰਦੀਆਂ ਹਨ ਅੱਜ ਕੱਲ੍ਹ ਆ ਕੇ। ਤੁਹਾਡੇ ਪਿੰਡ ਵੀ? ਜੀ ਹਾਂ। ਅਤੇ ਕੋਈ ਮਸ਼ਹੂਰ ਆਦਮੀ ਹੈ ਸੀ ਤੁਹਾਡੇ ਪਿੰਡ ਦਾ ਕੌਡੀ ਖੇਡਣ ਵਾਲਾ ਜਾਂ ਭਲਵਾਨ? ਹਾਂ, ਖੈਰੀ ਮੇਰੀ ਸਾਡੇ ਮੇਰੇ ਚਾਚੇ ਬਾਬੇ ਤਾਏ ਚਾਚੇ ਸਾਰੇ ਖੇਡਦੇ ਹਨ। ਕੀ ਨਾਂ ਸੀ? ਇੱਕ ਦੇ ਨਾਂ ਅਲੀ ਨਮਾਜ਼। ਅੱਛਾ। ਮੇਰੇ ਪਿਓ ਦੇ ਨਾਂ ਰੁਸਤਮ, ਉਹ ਵੀ ਘੁਲਦਾ ਹੁੰਦਾ। ਅੱਛਾ। ਇੱਕ ਸਾਡਾ ਚਾਚਾ ਸੀ ਚੂੜ, ਉਹ ਵੀ ਘੁਲਦਾ ਹੁੰਦਾ। ਅੱਛਾ। ਤੇ ਸਿੱਖਾਂ ਚੋਂ ਵੀ ਕੋਈ ਘੁਲਦਾ ਸੀ, ਕੌਡੀ ਖੇਡਦਾ ਸੀ? ਹਾਂ। ਕੀ ਨਾਂ ਸੀ ਉਹਦਾ, ਯਾਦ ਕਰ ਲਓ? ਉਹਦੇ ਨਾਂ ਰਾਮ ਕਿਸ਼ਨ। ਰਾਮ ਕਿਸ਼ਨ। ਹਾਂ, ਉਹ ਕੌਡੀ ਚੰਗੀ। ਇੱਕ ਦੇ ਨਾਂ ਰਾਮ ਕਿਸ਼ਨ ਸੀ, ਇੱਕ ਦੇ ਨਾਂ
ਭੂਪਾ ਸੀ ਭੂਪਾ ਸੀ ਠੀਕ ਹੈ ਤੇ ਤੁਹਾਡੇ ਨਾਲ ਜਿਹੜੇ ਮੁੰਡੇ ਖੇਡਦੇ ਹੁੰਦੇ ਹਨ ਸਿੱਖਾਂ ਦੇ ਹਿੰਦੂਆਂ ਦੇ ਉਹਨਾਂ ਦੇ ਨਾਂ ਯਾਦ ਜੇ ਕਿਸੇ ਦੇ ਹਾਂ ਕਿਸੇ ਦੇ ਨਾਲ ਨਿਰੰਜਨ ਸੀ ਅੱਛਾ ਕਿਸੇ ਦੇ ਨਾਲ ਇਹੀਓ ਜਿਹੇ ਨਾਲ ਹਨ ਉਹਨਾਂ ਸਾਰੇ ਨਹੀਂ ਤੁਸੀਂ ਮੁੰਡਿਆਂ ਨਾਲ ਖੇਡਦੇ ਸੋ ਤੇ ਉਹ ਵਿੱਚੋਂ ਨਾਲ ਰਲ ਕੇ ਡੰਗਰ ਵੀ ਚਾਰਦੇ ਸੋ ਤੇ ਉਹ ਕਿਸੇ ਥੋੜ੍ਹਾ ਇੱਕ ਸਾਲ ਕੁ ਚਾਰੇ ਨੇ ਕਿਸੇ ਨਾਲ ਚੋਖੀ ਯਾਰੀ ਹੁੰਦੀ ਹੈ ਨਾ ਤੁਹਾਡਾ ਯਾਰ ਕਿਹੜਾ ਸੀ ਬਹੁਤਾ ਨਿਰੰਜਨ ਨਿਰੰਜਨ ਉਹਦੇ ਪਿਓ ਦਾ ਕੀ ਨਾਂ ਸੀ ਉਹਦੇ ਪਿਓ ਦੇ ਨਾਂ ਰਾਮ ਕਿਸ਼ਨ ਰਾਮ ਕਿਸ਼ਨ ਉਹ ਤੁਹਾਡਾ ਯਾਰ ਸੀ ਆ ਬਸ ਸਿਆਣੇ ਜੋ ਸਾਡੇ ਪਿਓਾਂ ਦੇ ਹਾਣੀ ਅੱਛਾ ਤੇ ਚਾਚਾ ਬਾਬਾ ਜਾਂਦੇ ਹੁੰਦੇ ਸਨ ਚਾਚਾ ਬਾਬਾ ਤੇ ਉੱਥੇ ਇਕੱਠੇ ਰਹਿੰਦੇ ਆ ਛਿੰਦੇ ਆ ਕੋਈ ਕਦੀ ਲੜਾਈ ਝਗੜਾ ਮਜ਼ਹਬ ਦਾ ਕਿਸੇ ਕੋਈ ਗੱਲਬਾਤ ਝਗੜਾ ਉੱਕਾ ਨਹੀਂ ਹੋਇਆ ਉਦੋਂ ਹੋਇਆ ਪਹਿਲਾਂ ਜਦੋਂ ਇਕੱਠੇ ਰਹਿੰਦੇ ਸੋ ਹੋਇਆ ਇੱਧਰ ਵੇਖੋ ਉਦੋਂ ਹੋਇਆ ਲੜਾਈ ਝਗੜਾ ਜਦੋਂ ਅਸੀਂ ਨਹੀਂ ਉਹਨੂੰ ਛੱਡੋ ਗੱਲ ਨੂੰ ਮਸੀਹ ਚ ਲੱਗੇ ਆ ਬਣਾ ਮੈਂ ਪੁੱਛ ਦੱਸਣਾ ਉਂਝ ਲੜਾਈ ਝਗੜਾ ਮਜ਼ਹਬ ਦਾ ਕਿ ਇੱਕ ਦੂਜੇ ਦਾ ਕਿ ਇਹ ਇਹ ਮੁਸਲਮਾਨ ਹੈ ਹਿੰਦੂ ਹੈ ਸਿੱਖ ਕੋਈ ਨਹੀਂ ਸੀ ਜੀ ਇਹ ਕੋਈ ਫਰਕ ਨਹੀਂ ਸੀ ਭਰਾਵਾਂ ਵਾਂਗੂ ਵੱਸਦੇ ਹਾਂ ਸਾਰੇ ਸਿੱਖ ਵੀ ਅਤੇ ਮੁਸਲਮਾਨ ਵੀ ਅੱਛਾ ਬੜਾ ਸਲੂਕ ਬੜਾ ਸਲੂਕ ਅਤੇ ਵਿਆਹ ਸ਼ਾਦੀ ਇੱਕ ਦੂਜੇ ਦੀ ਜਾਂਦੇ ਸਨ ਹਾਂ ਜੀ ਹਾਂ ਅੱਛਾ ਹਾਂ ਅਤੇ ਤੁਸੀਂ ਕਿਸੇ ਵਿਆਹ ਗਏ ਹੋ ਨਹੀਂ ਮਦਨ ਨਿਕਾ ਜਾ ਹਾਂ ਵੱਡੇ ਜਾਂਦੇ ਹੁੰਦੇ ਉੱਥੇ ਤੁਹਾਡੇ ਪਿੰਡ ਬਰਾਤ ਆਈ ਹੋਵੇ ਕੋਈ ਹਾਂ ਅਤੇ ਕੀ ਖਵਾਉਂਦੇ ਹਨ ਵਿਆਹ 'ਚ ਵਿਆਹ 'ਚ ਉਦੋਂ ਦੇ ਖਾਣੇ ਹੋਰ ਹੀ ਸਨ ਉਦੋਂ ਫਿੱਕੇ ਚੌਲ ਅੱਛਾ ਉੱਤੇ ਖੰਡ ਦਾ ਬੂਰਾ ਕੁੱਟਿਆ ਹੁੰਦਾ ਬੂਰਾ ਕੀ ਹੁੰਦਾ ਬੂਰਾ ਖੰਡ ਦਾ ਬਣਾਇਆ ਹੁੰਦਾ ਸੀ ਜਿਵੇਂ ਆਟਾ ਪੀਹਦਾ ਅੱਛਾ ਖੰਡ ਨੂੰ ਪੀਹ ਕੇ ਹਾਂ ਬੂਰਾ ਦੇ ਉੱਤੇ ਪਾਉਂਦੇ ਹੁੰਦੇ ਹਨ ਲੋਟਿਆਂ ਨਾਲ ਦੇਸੀ ਘਿਓ ਅੱਛਾ ਅੱਛਾ ਹਾਂ ਉਹ ਦਿੰਦੇ ਸਨ ਇਹ ਖੁਰਾਕ ਦਿੰਦੇ ਇਹ ਖੁਰਾਕ ਸ਼ਾਦੀ ਦੇ ਵਿੱਚ ਤੇ ਜੰਜ ਆਉਂਦੀ ਕਾਹਦੇ ਤੇ ਸੀ ਕੋਠੇ ਘਾਟ ਤੇ ਕੋਈ ਨਹੀਂ ਹੁੰਦੇ ਜੰਜ ਆਉਂਦੀ ਕਾਹਦੇ ਤੇ ਸੀ ਹਾਂ ਜੰਜ ਕਾਹਦੇ ਤੇ ਹੁੰਦੀ ਸੀ ਗਡਵਾਲਾ ਹੁੰਦੀਆਂ ਹਨ ਉਹ ਕੀ ਹੁੰਦੀਆਂ ਨੇ ਉਹਨਾਂ ਨੂੰ ਚਾਰ ਪਹੀਏ ਲੱਗੇ ਹੁੰਦੇ ਹਨ ਅੱਛਾ ਅੱਜ ਮੇਰਾ ਰਸਕਾ ਹੁੰਦਾ ਹੈ ਅੱਛਾ ਉਹਦੇ ਪੰਜ ਚਾਰ ਬੰਦੇ ਬਹਿ ਜਾਂਦੇ ਹਨ ਅੱਗੇ ਢੱਗੇ ਚੁੱਕਦੇ ਹੁੰਦੇ ਹਨ ਅੱਛਾ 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 ਉਹਦੇ ਤੇ ਜੰਜਾਂ ਹੁੰਦੀਆਂ ਸੀ ਹਾਂ ਉਹਦੇ ਵਿੱਚ ਜੰਜਾਂ ਹੁੰਦੀਆਂ ਹਨ ਜਾਂ ਘੋੜੀਆਂ ਆ ਗਈਆਂ ਵਿੱਚ ਉਹ ਆ ਗਿਆ ਗਡਵਾਲਾ ਅੱਛਾ ਇਹ ਇਸ ਤਰ੍ਹਾਂ ਆਉਂਦੇ ਹਨ ਇਸ ਤਰ੍ਹਾਂ ਆਉਂਦੀਆਂ ਸੀ ਤੇ ਤੁਸੀਂ ਰਸਦੇ ਵਸਦੇ ਕੋਈ ਮਸਲਾ ਨਹੀਂ ਸੀ ਤੇ ਉਹਦੀ ਗੱਲ ਤੁਹਾਡੀ ਮਸਜਿਦ ਵਾਲੀ ਗੱਲ ਸੁਣਦੇ ਮਸਜਿਦ ਬਣਾਉਣ ਲੱਗੇ ਤੇ ਫਿਰ ਝਗੜਾ ਹੋਇਆ ਉਹ ਕਿਵੇਂ ਹੋਇਆ ਉਦੋਂ ਹੋਇਆ ਕਿਵੇਂ ਕਿਵੇਂ ਇੱਕ ਸੀ ਸਿਆਣਾ ਜਾ ਸਿੱਖ ਅੱਛਾ ਬਾਬਾ ਨਾਨਕ ਬਾਬਾ ਸਾਰੇ ਚਾਚਾ ਆਉਂਦੇ ਹਨ ਅੱਛਾ ਉਹ ਕਹਿੰਦਾ ਸੀ ਵੀ ਮੇਰੇ ਹੁੰਦਿਆਂ ਹੁੰਦਿਆਂ ਨਾ ਤੁਸੀਂ ਆਪਣੀ ਮਸਜਿਦ ਬਣਾ ਲਓ ਅੱਛਾ ਤੇ ਅਗਲੇ ਪੌਜ ਖਰੇ ਕਿਵੇਂ ਦੀ ਹੋਣੀ ਹੈ ਕਿਵੇਂ ਦੀ ਨਹੀਂ ਅੱਛਾ ਤੇ ਐਵੇਂ ਆਏ ਸਵਾਖਾ ਪੈ ਜਾਣਾ ਅੱਛਾ ਉੱਚੀ ਬੋਲੋ ਜ਼ਰਾ ਉਹ ਇੰਨੀ ਸਲਾਹ ਕਰਦਿਆਂ ਕਰਦਿਆਂ ਉਹ ਵਿਚਾਰਾ ਫੌਜ ਹੋ ਗਿਆ ਅੱਛਾ ਮਸੀਹ 'ਚ ਲੱਗੇ ਬਣਾਉਣ ਅੱਛਾ ਮਸੀਹ ਦੀ ਦੀਵਾਰ ਹੋ ਗਈ ਬਾਬਾ ਜੀ ਅੱਛਾ ਅਤੇ ਉਹ ਸਿੱਖਾਂ ਨੇ ਪਟਿਆਲੇ ਵਾਲੇ ਰਾਜੇ ਦੇ ਜਾ ਕੇ ਦਰਖਾਸਤ ਦਿੱਤੀ ਅੱਛਾ ਉੱਥੋਂ ਆ ਗਈ ਪੁਲਿਸ ਅੱਛਾ ਪੁਲਿਸ ਆ ਗਈ ਅਤੇ ਉਹ ਲੱਗੇ ਦੁਆਰ ਦੇ ਚਾਰ ਚਫੇਰੇ ਫਿਰਨ ਅੱਛਾ ਅਤੇ ਇੱਕ ਸਿਪਾਹੀ ਨੇ ਨਾ ਬੁਧਮੁਖ ਦੀ ਹੋਜ ਚਾ ਮਾਰੀ ਕਿਹਨੂੰ ਸਿਪਾਹੀ ਨੇ ਅੱਛਾ ਦੁਆਰ ਨੂੰ ਅੱਛਾ ਉਹਨੇ ਦੋ ਤਿੰਨ ਇੱਟਾਂ ਖੇਡ ਛੱਡੀਆਂ ਅੱਛਾ ਇੱਕ ਸੀ ਸਾਡੇ 'ਚ ਬਾਬਾ ਸਿਆਣਾ ਉਹ ਬਾਂਹ ਫੜ ਲਿਆ ਅੱਛਾ ਕਾਨੂੰਨ ਜਿਹੜੀ ਹੈ ਨਾ ਉਹ ਵਾਰਦਾਤ ਕਰੋ ਕਾਨੂੰਨ ਦੀ ਅੱਛਾ ਇਹ ਇੱਟਾਂ ਦਾ ਤੂੰ ਖੇਡਣ ਦਾ ਕੀ ਲੱਗਣਾ ਅੱਛਾ ਧਾਰਾ ਇਹਨਾਂ ਨੂੰ ਉੱਤੇ ਉੱਤੇ ਚੜਾਈਆਂ ਹਨ ਉਹਦੇ ਕੋਲੋਂ ਅੱਛਾ ਉਸ ਗੁੱਸੇ ਨਾਲ ਉਹ ਇੰਨੀ ਬੰਦਿਆਂ ਨੂੰ ਬੰਨ ਕੇ ਲਗਾਏ ਸਨ ਅੱਛਾ ਪਟਿਆਲੇ ਅੱਛਾ ਪਟਿਆਲੇ ਉੱਥੇ ਸ੍ਰੀਜੇ ਦਿਨ ਫਿਰ ਫੈਸਲਾ ਰਾਜੇ ਨੇ ਰਾਜੇ ਕੋਲ ਅੱਖ ਲਗਾ ਮੈਂ ਤੁਹਾਡਾ ਪਰਸੋਂ ਨੂੰ ਫੈਸਲਾ ਕਰਾਂਗਾ ਅੱਛਾ ਸਿੱਖ ਵੀ ਬੁਲਾ ਲਏ ਤੇ ਮੁਸਲਮਾਨ ਤੇ ਅੱਗੇ ਹੀ ਸਨ ਉੱਥੇ 19 ਅੱਛਾ ਉਹਨਾਂ ਨੂੰ ਕਹਿਣ ਲੱਗਾ ਵੀ ਗੱਲ ਇਹ ਵੇ ਆਹ ਮੇਰਾ ਕਿਲ੍ਹਾ ਹੈ ਮੇਰੇ ਕਿਲ੍ਹੇ ਦੇ ਵਿੱਚ ਮਸੀਤ ਵੀ ਪਈ ਅੱਛਾ ਗੁਰਦੁਆਰਾ ਹੀ ਪਿਆ ਅੱਛਾ ਸਿੱਖ ਜਿਹੜੇ ਨੇ ਉਹ ਆਪਣੇ ਗੁਰਦੁਆਰੇ 'ਚ ਇਬਾਦਤ ਕਰਦੇ ਨੇ ਅੱਛਾ ਮੁਸਲਮਾਨ ਜਿਹੜੇ ਆਪਣੀ ਮਸਜਿਦ ਦੇ ਵਿੱਚ ਇਬਾਦਤ ਕਰਦੇ ਨੇ ਠੀਕ ਹੈ ਜਦੋਂ ਮੇਰੇ ਕਿਲ੍ਹੇ 'ਚ ਦੋ ਮੌਜੂਦ ਨੇ ਤਾਂ ਤੁਸੀਂ ਕਿਉਂ ਨਹੀਂ ਇਹ ਮਸੀਤ ਪਹਿਨ ਦਿੰਦੇ ਅੱਛਾ ਇਹਨਾਂ ਦੀ ਮਸੀਤ ਨੂੰ ਕੋਈ ਰੁਕਾਵਟ ਨਹੀਂ ਇਹਨਾਂ ਨੇ ਪਹਿਨਦੇ ਤੁਸੀਂ ਆਪਣਾ ਗੁਰਦੁਆਰਾ ਪਾਓ ਠੀਕ ਹੈ
ਕਿਉਂ ਮੁਸਲਮਾਨੋ ਇਹ ਗੁਰਦੁਆਰਾ ਪਾਉਣ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ। ਮੁਸਲਮਾਨ ਆਖੇ ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਹੈ, ਬਣਾ ਲੈਣਾ ਆਪਣਾ, ਆਹ ਗੱਲ ਹੈ। ਤੇ ਅੱਛਾ ਫਿਰ ਉਹ ਬਣ ਗਈ ਮਸਜਿਦ, ਅੱਜ ਚ ਆਈ ਸੀ ਤੇ ਉਦੋਂ ਹੀ ਫਿਰ ਹੱਲਾ ਪੈ ਗਿਆ। ਅੱਛਾ ਅੱਛਾ ਇਹ ਗੱਲ ਦੱਸੋ, ਉਹ ਜਿਹੜੇ ਤੁਹਾਡੇ ਉੱਥੇ ਵਾਹੀ ਸੀ, ਵਾਹੀ ਜਿਹੜੀ ਕਰਦੇ ਸੋ, ਉਹ ਪਾਣੀ ਨਹਿਰੀ ਸੀ ਜਾਂ ਖੂਹਾਂ ਦਾ ਸੀ? ਘਬਰਾਨ ਅੱਛਾ ਕੋਈ ਨਹਿਰੀ ਪਾਣੀ ਨਹੀਂ, ਖੂਹ ਵੀ ਨਹੀਂ, ਖੂਹ ਲੱਗੇ ਸਨ। ਤੁਹਾਡੇ ਖੂਹ ਦਾ ਕੀ ਨਾਮ ਸੀ? ਖੂਹਾਂ ਦਾ ਨਾਮ ਨਹੀਂ ਯਾਦ। ਅਤੇ ਜਿਹੜੀ ਫਸਲ ਹੁੰਦੀ ਸੀ, ਫਸਲ ਕੀ ਹੁੰਦੀ ਸੀ? ਫਸਲ ਹਾਂ ਖੂਹਾਂ ਦੇ ਲਾਉਂਦੇ ਹੁੰਦੇ ਹਨ, ਆ ਕੇ ਹਾੜ ਵਿੱਚ ਮਰਚਾਂ। ਅੱਛਾ ਮਰਚਾਂ ਹੁੰਦੀਆਂ ਹਨ ਉਹ ਐਡੀਆਂ ਐਡੀਆਂ ਲੰਮੀਆਂ। ਅੱਛਾ ਉਹ ਕੱਤੇ ਨੂੰ ਲੈਂਦੀਆਂ ਹੁੰਦੀਆਂ ਹਨ ਜਾ ਕੇ। ਅੱਛਾ ਮਰਚ ਬੇਭਾ ਲੱਗਦੀ ਸੀ, ਕਮਾਦ ਲੱਗਦੇ ਹਨ, ਪੌਣਾ ਲੱਗਦਾ ਸੀ। ਅੱਛਾ ਹੋਰ ਪੱਠਾ ਤੱਥਾ ਆਪਣਾ ਮਕਈ ਚਕਈ। ਅੱਛਾ ਇਹ ਹੁੰਦੇ ਹਨ ਉਹ ਫਿਰ ਉਹ ਜਿਹੜਾ ਅਨਾਜ ਹੈ। ਹਾਂਜੀ ਉਹ ਅਨਾਜ ਜਿਹੜਾ ਅਨਾਜ ਉਹ ਕਿੱਥੇ ਵੇਚਦੇ ਸੋ ਜਾ ਕੇ, ਕਿਹੜੀ ਮੰਡੀ 'ਚ? ਪਟਿਆਲੇ। ਪਟਿਆਲੇ ਸ਼ਹਿਰ 'ਚ? ਹਾਂ। ਅੱਛਾ ਇਹ ਫਿਰ ਉੱਥੇ ਰਹਿੰਦਿਆਂ ਰਸਦਿਆਂ ਵੱਸਦਿਆਂ ਬਿਲਕੁਲ ਤੁਸੀਂ ਸਹੀ ਰਹਿੰਦੇ ਸੋ ਪਏ, ਅਤੇ ਉਹ ਇੱਕ ਵਾਰ ਉਹ ਇੱਕ ਵਾਰ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਅਸਾਂ ਇੱਥੋਂ ਟੁਰ ਜਾਣਾ? ਕੋਈ ਉੱਕਾ ਪਤਾ ਹੀ ਨਹੀਂ ਸੀ। ਅੱਛਾ ਕਿਸੇ ਨੂੰ ਮਾਲੂਮ ਹੀ ਨਹੀਂ ਸੀ, ਠੀਕ ਹੈ, ਉੱਕਾ ਬਿਲਕੁਲ ਯਕਦਮ ਹੀ ਰੌਲਾ ਪੈ ਗਿਆ। ਯਕਦਮ ਹੀ ਐਲਾਨ ਹੋ ਗਿਆ ਵੀ ਆਪਣਾ ਤੁਸੀਂ ਇੱਥੋਂ ਉੱਠ ਕੇ ਅੰਗਰੇਜ਼ੀ ਜਿਹੜੇ ਪਿੰਡ ਸਨ ਵੀ ਉਹਨਾਂ ਵਿੱਚ ਬਵੋ। ਤੁਹਾਡੇ ਪਿੰਡ ਕੋਈ ਹਮਲਾ ਹੋਇਆ? ਹਮਲਾ ਦੁਆਲੇ ਦੇ ਪਿੰਡਾਂ 'ਚ ਹੋਇਆ। ਕਿਹੜੇ ਪਿੰਡ 'ਚ ਹੋਇਆ? ਉਹ ਦਗੜੌਲੀ ਸੀ ਪਿੰਡ। ਅੱਛਾ ਉੱਥੇ ਹੋਇਆ। ਅੱਛਾ ਅਤੇ ਇੱਕ ਜਰੌਰ ਸੀ ਪਿੰਡ, ਉੱਥੇ ਹੋਇਆ। ਅੱਛਾ ਇੱਕ ਸਮਾਲਾਬਾਦ ਹੋਇਆ। ਅੱਛਾ ਇਹ ਸੁਣ ਕੇ ਫਿਰ ਨਹੀਂ ਉਹਨਾਂ ਪਿੰਡਾਂ 'ਚ ਹਮਲਾ ਹੋਇਆ ਤੇ ਤੁਹਾਡੇ ਪਿੰਡ ਕਿਸੇ ਨੇ ਆ ਕੇ ਦੱਸਿਆ ਤੁਹਾਨੂੰ ਕਿ ਅਸਾਂ ਇੱਥੋਂ ਹੁਣ ਟੁਰ ਜਾਣਾ? ਰੌਲਾ ਜੋ ਪੈ ਗਿਆ। ਅੱਛਾ ਰੌਲਾ ਦਸ ਪੈ ਗਈ ਫਿਰ। ਅੱਛਾ ਦਸ ਪੈ ਗਈ ਫਿਰ ਸਾਰਾ ਪਿੰਡ ਇਕੱਠਾ ਹੋ ਗਿਆ। ਹਾਂ ਇਕੱਠਿਆ ਹੋ ਕੇ ਸਲਾਹ ਕੀਤੀ। ਹਾਂ ਫਿਰ ਅਸੀਂ ਉੱਥੋਂ ਉੱਠ ਕੇ ਨਾ। ਨਹੀਂ ਨਹੀਂ ਤੁਸੀਂ ਸਾਰਾ ਪਿੰਡ ਫਿਰ ਇਕੱਠੇ ਹੋ ਗਏ ਜੀ? ਹਾਂ ਇਕੱਠੇ ਹੋ ਕੇ ਸਲਾਹ ਕੀਤੀ ਕਿ ਅਸਾਂ ਜਾਣਾ ਹੁਣ। ਤੇ ਫਿਰ ਤੁਸੀਂ ਆਪਣੇ ਜਿਹੜੇ ਤੁਹਾਡੇ ਮਕਾਨ ਸਨ, ਤੁਹਾਡੇ ਘਰ ਤੇ ਤੁਹਾਡੇ ਡੰਗਰ ਉਹ ਕਿਹਨੂੰ ਦਿੱਤੇ? ਘਰ ਦੇ ਛੱਡੇ ਸਨ ਖੁੱਲ੍ਹੇ ਖੁੱਲ੍ਹੇ। ਅੱਛਾ ਤੇ ਬਾਕੀ ਡੰਗਰ ਜਿਹੜੇ ਹਨ ਜਿਹੜੇ ਸਾਡੇ ਯਾਨੀ ਮਾਂ ਪਿਓਰਾਂ ਦੇ ਯਾਰ ਸਨ। ਅੱਛਾ ਸਿੱਖ? ਅੱਛਾ ਉਹਨਾਂ ਨੂੰ ਦੇ ਆਏ ਸਨ। ਉਹ ਕਿਹੜੇ ਸਨ? ਉਹ ਇੱਕ ਪਿੰਡ ਸੀ ਬਿੰਜਲ। ਤੁਹਾਡੇ ਨਾਲ ਪਿੰਡ ਸੀ? ਸਾਡੇ ਨਾਲ ਹੀ ਸੀ ਕੋਈ ਕੋਚ ਬਿੰਜਲ। ਹਾਂ ਬਿੰਜਲ ਪਿੰਡ। ਉਹਨਾਂ ਸਿੱਖਾਂ ਨੂੰ ਦੇ ਆਏ ਤੁਸੀਂ ਆਪਣੇ ਡੰਗਰ? ਵੀ ਜੇ ਆ ਗਏ ਅਸੀਂ ਲੈ ਲਾਂਗੇ ਤੁਹਾਡੇ ਕੋਲੋਂ, ਨਹੀਂ ਤਾਂ ਸਾਂਭੋ। ਉਹਨਾਂ ਦਾ ਨਾਂ ਪਤਾ? ਨਾ ਉਹਦੇ ਯਾਰ ਸਹੀ ਸੀ ਹੁਣ ਨਹੀਂ, ਕੈਸੇ ਖਬਰੇ ਹੀ ਹੋ ਜਾ ਨਾਂ ਸੀ। ਅੱਛਾ ਚਲੋ ਠੀਕ ਹੋ ਗਿਆ। ਫਿਰ ਤੁਸੀਂ ਸਾਰਾ ਪਿੰਡ ਇਕੱਠੇ ਹੋ ਕੇ ਅਤੇ ਕਿੱਧਰ ਨੂੰ ਟੁਰ ਪਏ? ਫਿਰ ਅਸੀਂ ਗਏ ਜਨਾਬ ਜਿਹੜੇ ਅੰਗਰੇਜ਼ੀ ਵਿੱਚ ਸਨ ਦਾ ਪਿੰਡ। ਕਿਹੜਾ ਪਿੰਡ? ਕੁਮਾਰ ਮਾਜਰਾ। ਗੱਡਿਆਂ 'ਤੇ? ਗੱਡਿਆਂ 'ਤੇ ਗਏ? ਤੁਹਾਡੇ ਤੋਂ ਕੁਮਾਰ ਮਾਜਰਾ ਦੇ ਚੰਮੋ ਪਿੰਡ ਸੀ ਉਹ ਸਨ ਅੰਗਰੇਜ਼ੀ ਵਿੱਚ। ਅੱਛਾ ਉੱਥੋਂ ਉੱਠ ਗਏ ਅੰਗਰੇਜ਼ੀ ਵਾਲੇ ਪਿੰਡਾਂ 'ਚ ਬਹਿ ਗਿਆ, ਉੱਥੇ ਕੋਈ ਨਹੀਂ ਸੀ ਹਮਲਾ ਕਰਦਾ। ਉਹ ਤੁਹਾਡੇ ਤੋਂ ਕਿੰਨੀ ਦੂਰ ਸਨ? ਸਾਡੇ ਤਾਂ ਚਰਾ ਚਰਾ ਕੋਹ ਸੀ। ਅੱਛਾ ਉੱਥੇ ਤੁਸੀਂ ਸਾਰਾ ਪਿੰਡ ਟੁਰ ਗਏ? ਕੁਝ ਚੰਮੋ ਟੁਰ ਗਏ, ਕੁਝ ਕੁਮਾਰ ਮਾਜਰਾ। ਅੱਛਾ ਫਿਰ ਉੱਥੇ ਜਾ ਕੇ ਰਹੇ? ਉੱਥੇ ਉੱਥੇ ਇੱਕ ਮਹੀਨਾ ਰਹੇ ਪੂਰੇ। ਕੈਂਪ ਬਣਿਆ ਸੀ ਕਿ ਰਿਸ਼ਤੇਦਾਰਾਂ ਦੇ ਘਰ? ਹਾਂ ਕੈਂਪ ਬਣਿਆ ਸੀ ਉੱਥੇ। ਨਹੀਂ ਕੈਂਪ ਨਹੀਂ ਸੀ, ਉਂਝੀ ਰਹੇ ਪਿੰਡ 'ਚ ਬਾਹਰ ਖੁੱਲ੍ਹੀ ਥਾਂ 'ਚ। ਕੈਂਪ ਫਿਰ ਖੁੱਲ੍ਹੀ ਥਾਂ 'ਚ ਰਹੇ? ਖੁੱਲ੍ਹੀ ਥਾਂ 'ਚ ਨਹੀਂ, ਮਕਾਨ ਵੀ ਆਪਣੇ ਬੰਦੇ ਸਨ ਨਾ ਉੱਥੇ, ਆਪਣੇ ਤੁਹਾਡੇ ਰਿਸ਼ਤੇਦਾਰ ਸਨ? ਰਿਸ਼ਤੇਦਾਰ ਸਨ। ਅੱਛਾ ਉਹਨਾਂ ਮਕਾਨ ਪੂਣ ਦਿੱਤੇ। ਅੱਛਾ ਮਹੀਨਾ ਫਿਰ ਉੱਥੇ ਰੋਟੀ ਪਾਣੀ ਖਾਧਾ ਤੁਸੀਂ? ਇੱਕ ਮਹੀਨਾ ਪੂਰੇ ਰਹੇ ਹਾਂ, ਇੱਕ ਮਹੀਨੇ ਦਾ ਫਿਰ ਐਲਾਨ ਹੋਇਆ, ਫਿਰ ਅੰਬਾਲੇ ਕੈਂਪ ਲੱਗਾ ਸੀ ਉੱਥੇ ਆ ਗਏ ਹਾਂ। ਉੱਥੋਂ ਫਿਰ ਟੁਰ ਪਏ ਅੰਬਾਲੇ। ਅੰਬਾਲਾ ਕਿੰਨੀ ਦੂਰ ਸੀ ਤੁਹਾਡੇ ਤੋਂ? ਅੰਬਾਲਾ ਸਾਡੇ 14 ਕੋ। ਉਹ ਜਿਹੜੇ 14 ਕੋ ਤੁਸੀਂ ਟੁਰੇ ਤੇ ਕੋਈ ਹਮਲਾ ਤਾਂ ਨਹੀਂ ਹੋਇਆ? ਨਹੀਂ ਕੋਈ ਹਮਲਾ ਨਹੀਂ ਹੋਇਆ ਉਹਦੇ ਜਦੋਂ ਤੁਸੀਂ ਹਮਲਾ ਇਸ ਵਾਸਤੇ ਨਹੀਂ ਨਾ ਹੋਇਆ, ਸਾਡੇ ਨਾਲ ਮਿਲਟਰੀ ਟੁਰੀ ਸੀ। ਮਿਲਟਰੀ ਮੁਸਲਮਾਨ ਸੀ ਕਿ ਪਟਿਆਲੇ ਵਾਲੇ ਰਿਆਸਤ ਦੀ ਸੀ?
पटियाले पटियाले दी सी। मुसलमान सन मुसलमान सन गोरखे जे हन टोप पा नहीं ओ ते मुसलमान ना होए गोरखे तुहाडे नाल टुर पए आओ साडे नाल साडे तुहाडी हिफाजत वास्ते साडे यानी राखे रहे आ भी इना नु कोई छेड़े ना ओ राज फिर तुसा वेख्या कोई पिंडा च लागां लगियां पिंड उजड़े वेखे ने आओ पिंड बछेरे सड़े ने। अच्छा फिर अंबाले आ गए अंबाले आ गए अंबाले किथे रहे उत्थे अंबाले कैंप सी बेबा कैंप सी बड़ा। अच्छा 14 दिन कैंप रहा 14 दिन कैंप च रहे 14 दिन कैंप च रहे ते 15 मिनट नहीं उत्थे कैंप च खांदे पींदे कित्थों सो वो अपना अपना असी सा गड्डिया दे आहो साडा राशन जेड़ा वो गड्डिया दे चरिया सी तरिया सी तुहां हां चक्कियां भी नाल तरी हन। अच्छा जिथे कैंप पड़ाव लगता ही ना उसे दाने पी लिए रोटी पका ली पका 14 दिन फिर उ बीमारी बमूरी भी बड़ी पई होनी है कैंप च पई सी ना लोग मरे बीमारी की वजह तो नहीं बीमारी की वजह तो कोई नहीं सिख न मुसलमान उत्थे बड़े मरे ने कि पटियाले किमें इस तरह मरे ने शेरे कोटिया सी ना ਤੁਹਾਡੇ ਰਿਸ਼ਤੇਦਾਰ ਸਨ ਕੋਈ ਪਟਿਆਲੇ ਜਿਨ੍ਹਾਂ ਨੇ ਤੁਹਾਨੂੰ ਇਹ ਗੱਲ ਦੱਸੀ ਹੈ ਮੈਂ ਚੋਰੀ ਨਸੇ ਨੇ ਕੁਝ ਉੱਥੇ ਵੱਡੇ ਟੁੱਕੇ ਗਏ ਨਹੀਂ ਕਿਉਂ ਹਾਂ ਤੁਹਾਨੂੰ ਕਿਵੇਂ ਪਤਾ ਐਵੇਂ ਪਤਾ ਇਹਦਾ ਉੱਥੇ ਜਦੋਂ ਆ ਸ਼ੇਰੇ ਕੋਟੀਆ ਸੀ ਨਾ ਇਹਦਾ ਉਹ ਕੁੜਮ ਸੀ ਰਾਜਾ ਨਹੀਂ ਨਹੀਂ ਉਹਦਾ ਕੁੜਮ ਤੇ ਹੋਵੇਗਾ ਤੁਹਾਡੇ ਤੇ ਹਮਲਾ ਨਹੀਂ ਹੋਇਆ ਤੁਹਾਡੇ ਪਿੰਡ ਤੇ ਕੋਈ ਹਮਲਾ ਨਹੀਂ ਹੋਇਆ ਕੋਈ ਹਮਲਾ ਨਹੀਂ ਤੇ ਪਟਿਆਲੇ ਵਾਲੀ ਗੱਲ ਦਾ ਤੁਹਾਨੂੰ ਕਿਵੇਂ ਪਤਾ ਉਹ ਫਿਰ ਇਹਨੇ ਕੀਤਾ ਨਾ ਨਹੀਂ ਤੁਹਾਨੂੰ ਇਹ ਗੱਲ ਕਿਹਨੇ ਦੱਸੀ ਪਟਿਆਲੇ ਵਾਲੀ ਵੀ ਉੱਥੇ ਹਮਲਾ ਹੋਇਆ ਰੌਲਾ ਜੋ ਪੈ ਗਿਆ ਉੱਥੇ ਕਰਫਿਊ ਲੱਗ ਗਿਆ ਸੀ ਤੁਹਾਨੂੰ ਕਿਹਨੇ ਇਹ ਗੱਲ ਦੱਸੀ ਦੁਨੀਆ ਦੱਸਣ ਇੱਥੇ ਆ ਕੇ ਕਿ ਉੱਥੇ ਹੀ ਕਿਸੇ ਉੱਥੇ ਹੀ ਉੱਥੇ ਹੀ ਪਤਾ ਲੱਗ ਗਿਆ ਇਹ ਵੀ ਪਟਿਆਲੇ ਦੇ ਵਿੱਚ ਬੜਾ ਕਤਲੇਆਮ ਹੁੰਦਾ ਕੀ ਕਤਲੇਆਮ ਹੋਇਆ ਪਟਿਆਲੇ 'ਚ ਉੱਥੇ ਇਹਨੇ ਕੀਤਾ ਨਾ ਵਾਇਰਸਲ ਇੱਥੋਂ ਵਾਲੇ ਨੇ ਉਹਦਾ ਉਹ ਕੁੜਮ ਸੀ ਰਾਜਾ ਅੱਛਾ ਬਈ ਤੂੰ ਮੁਸਲਿਆਂ ਨੂੰ ਬੁੱਕਲ 'ਚ ਲੈ ਕੇ ਪੈ ਰਹੋ ਤੇ ਮੈਂ ਇੱਥੇ ਮੈਨੂੰ ਲੁੱਟ ਲਿਆ ਤੇ ਮਾਰ ਲਿਆ ਇਹਨਾਂ ਅੱਛਾ ਉਸ ਤਾਂ ਕਰਫਿਊ ਲਾਇਆ ਸੀ ਅੱਛਾ ਫਿਰ ਉਹਨੇ ਕਰਫਿਊ ਲਾ ਛੱਡਿਆ ਵੀ ਕੋਈ ਮੁਸਲਮਾਨ ਬਾਹਰ ਨਾ ਨਿਕਲੇ ਅੱਛਾ ਜਿਹੜਾ ਕੋਈ ਬਾਹਰ ਨਿਕਲੇ ਉਹਨੂੰ ਮਾਰ ਦਿਓ ਅੱਛਾ ਬੜੇ ਮਾਰੇ ਨੇ ਉਹਨਾਂ ਤੁਹਾਡਾ ਕੋਈ ਅਜ਼ੀਜ਼ ਰਿਸ਼ਤੇਦਾਰ ਤਾਂ ਨਹੀਂ ਉਹਦੇ 'ਚ ਮਾਰਿਆ ਗਿਆ ਨਹੀਂ ਸਾਡਾ ਤੁਹਾਡਾ ਨਹੀਂ ਮਾਰਿਆ ਗਿਆ ਅੱਛਾ ਇਹ ਗੱਲ ਫਿਰ ਤੁਹਾਨੂੰ ਉੱਥੇ ਕਿਸੇ ਨੇ ਦੱਸੀ ਕਿ ਪਟਿਆਲੇ 'ਚ ਬੜੀ ਕਤਲੋ ਗਾਰਤ ਹੋਈ ਪੈ ਗਿਆ ਤੇ 14 ਦਿਨਾਂ ਬਾਅਦ ਫਿਰ ਤੁਸੀਂ ਅੰਬਾਲਿਓ ਟੁਰੇ ਕਾਹਦੇ ਤੇ ਗੱਡੇ ਸਨ ਸਾਡੇ ਕੋਲ ਕਾਫਲਾ ਟੁਰ ਪਿਆ ਸਾਰਾ ਕਾਫਲਾ ਟੁਰ ਪਿਆ ਆ ਜਿਹੜਾ GT ਰੋਡ ਇਹਦੇ 'ਚ ਇਹਦੇ 'ਚ ਤੇ ਤੁਸੀਂ ਉਹ ਫਿਰ ਜਦੋਂ ਕਾਫਲਾ ਤੁਹਾਡਾ ਟੁਰ ਪਿਆ ਤੇ ਤੁਸੀਂ ਰਸਤੇ 'ਚ ਵੇਖਿਆ ਲੋਕ ਮਰੇ ਵੱਡੇ ਟੁੱਕੇ ਪਏ ਨਾ ਜੀ ਨਹੀਂ ਵੇਖੇ ਉਸ ਵੇਲੇ ਇਸ ਤਰ੍ਹਾਂ ਨਹੀਂ ਨਾ ਵੇਖੇ ਉਹ ਜਿਹੜੀ ਫੌਜ ਸੀ ਨਾ ਉਹ ਰੱਖ ਹੀ ਉਹ ਹਮਲਾ ਕਿਸੇ ਨੂੰ ਕਰਨੀ ਨਹੀਂ ਦਿੰਦੇ ਅੱਛਾ ਤੇ ਤੁਸੀਂ ਟੁਰ ਕੇ ਫਿਰ ਰੁਕ ਜਾਂਦੇ ਸੋ ਕੁਛ ਦੇਰ ਰੁਕ ਜਾਂਦੇ ਸੋ ਰਾਤ ਕਿਤਲੇ ਰੁਕ ਜਾਂਦੇ ਸੋ ਇੱਥੇ ਦਿਨ ਡੁੱਬਦਾ ਸੀ ਉੱਥੇ ਹੁਕਮ ਹੋ ਜਾਂਦਾ ਵੀ ਇੱਥੇ ਆਪਣਾ ਤੁਸੀਂ ਭਾਈ ਪੜਾਓ ਲਾ ਲਓ ਅੱਛਾ ਉੱਥੇ ਰਾਤ ਕੱਟਣੀ ਦੇ ਵੱਡੇ ਫਿਰ ਐਲਾਨ ਹੋ ਜਾਣਾ ਟੁਰੋ ਬਾਈ ਪਾਣੀ ਪੂਣੀ ਲੱਭ ਜਾਂਦਾ ਸੀ ਪੀਣ ਨੂੰ ਹਾਂ ਪਾਣੀ ਲੱਭ ਜਾਂਦਾ ਸੀ ਵਿੱਚ ਕੋਈ ਜ਼ਹਿਰ ਜ਼ੂਰ ਤਾਂ ਨਹੀਂ ਸੀ ਮਿਲਿਆ ਪਾਣੀ 'ਚ ਹਾਂ ਪਾਣੀ 'ਚ ਕੋਈ ਮਿਲਾਵਟ ਤਾਂ ਨਹੀਂ ਸੀ ਹੋਈ ਨਹੀਂ ਕੋਈ ਨਹੀਂ ਅੱਛਾ ਫਿਰ ਕਿੰਨਿਆਂ ਦਿਨਾਂ 'ਚ ਤੁਸੀਂ ਉਹ ਕਾਫਲਾ ਜਿਹੜਾ ਤੁਹਾਡਾ ਪਾਕਿਸਤਾਨ ਅਪੜਿਆ ਬਾਹਰ ਮੈਂ ਦਿਨ ਕਸੂਰ ਆ ਗਏ ਹਾਂ ਰਾਜ ਕੋਈ ਤੁਹਾਡੇ 'ਤੇ ਹਮਲਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਕੋਈ ਹਮਲਾ ਨਹੀਂ ਹੋਇਆ ਅੱਛਾ ਕਸੂਰ ਆ ਗਏ ਫਿਰ ਹਾਂ ਕਸੂਰ ਜਦੋਂ ਆ ਗਏ ਤੇ ਫਿਰ ਅੱਗੋਂ ਕੀ ਹੋਇਆ ਫਿਰ ਅੱਗੋਂ ਕਸੂਰ ਆ ਗਏ ਆ ਅੱਛਾ ਕਸੂਰੋਂ ਅੱਗੇ ਲਾਹੌਰ ਆ ਗਏ ਆ ਗੱਡਿਆਂ ਤੇ ਟੁਰਦੇ ਹੀ ਹਾਂ ਟੁਰਦੇ ਹੀ ਲਾਹੌਰ ਜਿਹੜਾ ਕੈਂਪ ਲੱਗਾ ਸੀ ਉੱਥੇ ਅੱਛਾ ਉੱਥੋਂ ਫਿਰ ਸਿੱਧੇ ਰਹੇ ਤੋ ਅੱਛਾ ਪਰਚੀਆਂ ਕੱਟੀਆਂ ਗਈਆਂ ਅੱਛਾ ਬਈ ਤੁਸੀਂ ਇੰਨਿਆਂ ਬੰਦਿਆਂ ਇੱਧਰ ਨੂੰ ਜਾਣਾ ਤੇ ਇੰਨਿਆਂ ਇੱਧਰ ਨੂੰ ਜਾਣਾ ਫਲਾਣੀ ਤਹਿਸੀਲ ਵਿੱਚ ਜਾਣਾ ਫਲਾਣੇ ਥਾਣੇ 'ਚ ਜਾਣਾ ਅੱਛਾ ਉੱਥੇ ਫਿਰ ਪਰਚੀਆਂ ਮਿਲ ਗਈਆਂ ਸਾਨੂੰ ਅੱਛਾ ਉਹ ਫਿਰ ਆਏ ਕੰਮ ਹੋ ਗਈ ਤੁਹਾਨੂੰ ਪਰਚੀ ਕੰਮ ਹੋ ਗਈ ਦੀ ਮਿਲੀ ਕੰਮ ਹੋ ਗਈ ਆ ਗਏ ਫਿਰ ਤੁਹਾਨੂੰ ਪਰਚੀ ਕੰਮ ਹੋ ਗਈ ਦੀ ਮਿਲੀ ਨਹੀਂ ਉੱਥੋਂ ਮਿਲੀ ਸੀ ਸਿੱਧਰਿਓ ਅੱਛਾ ਫਿਰ ਫਿਰ ਉੱਥੇ ਕੰਮ ਹੋ ਕੇ ਵਾਲੇ ਜਿਹੜੇ ਸਨ ਨਾ ਹਾਂ ਵਿਹਲੀ ਪਈ ਸੀ ਅੱਛਾ ਉਹ ਆਖਣ ਲੱਗੇ ਇੱਥੇ ਆ ਜਾਓ ਇੱਥੋਂ ਆ ਜਾਓ ਆਹ
ਉਹ ਫਿਰ ਦਾਦੇ ਵੀ ਜਿੱਥੇ ਸਾਡੇ ਭਾਈ ਪਰਸੀ ਆ ਨਾ ਉੱਥੇ ਜਾਣਾ ਅਸਾਂ ਇੱਥੇ ਸਹੀ ਅੱਛਾ ਰਹਿਣਾ ਅੱਛਾ ਇਹ ਗੱਲ ਸੀ ਫਿਰ ਕਿੱਥੇ ਆਏ ਫਿਰ ਇੱਥੇ ਆਏ ਤੁਹਾਡੀ ਸਾਗੋ ਭਾਗ ਉਹਦੀ ਪਰਚੀ ਸੀ ਜੀ ਇੱਥੇ ਜਦੋਂ ਆਏ ਸੋ ਇਹ ਪਿੰਡ ਖਾਲੀ ਸੀ ਜਦੋਂ ਇੱਥੇ ਆਏ ਸੋ ਖਾਲੀ ਸੀ ਹਾਂ ਬੜੀ ਜਦੋਂ ਇੱਥੇ ਆਏ ਹੋਏ ਪਿੰਡ ਖਾਲੀ ਸੀ ਜੀ ਇੱਥੇ ਮਾਜਰੇ ਜੇ ਨਹੀਂ ਸਨ ਆਏ ਨਹੀਂ ਮਕਾਨ ਖਾਲੀ ਸਨ ਹਾਂ ਖਾਲੀ ਹੈ ਮਕਾਨ ਅਤੇ ਉਹ ਫਿਰ ਦੇ ਦੂ ਛੱਡੇ ਕੁਝ ਸਾਡੇ ਤੋਂ ਆ ਪਹਿਲੋਂ ਵੀ ਬੈਠੇ ਤੁਹਾਡੇ ਤੋਂ ਪਹਿਲਾਂ ਵੀ ਆਏ ਸਨ ਆ ਕੇ ਆਏ ਸਨ ਅੰਮ੍ਰਿਤਸਰ ਤੋਂ ਅੱਛਾ ਹਾਂ ਅਤੇ ਤੁਹਾਨੂੰ ਫਿਰ ਮਕਾਨ ਲੱਭ ਗਿਆ ਲੱਭ ਗਏ ਫਿਰ ਪੁਰਾਣੇ ਮਕਾਨ ਇੱਥੇ ਹੈ ਸਨ ਜੀ ਆ ਹੀ ਸਨ ਅੱਛਾ ਪੁਰਾਣੇ ਮਕਾਨ ਕੋਈ ਕੂੜਾ ਛੂੜਾ ਕੋਈ ਕੂੜਾ ਜਵਾੜ ਛਿੱਟਦਾ ਕੋਈ ਕਿਸੇ ਨੂੰ ਮਕਾਨ ਮਿਲ ਗਿਆ ਵੇ ਇਸ ਤਰ੍ਹਾਂ ਕਰ ਮਸਜਿਦ ਹੈ ਸੀ ਮਸਜਿਦ ਮਸਜਿਦ ਹੈ ਸੀ ਹੈ ਸੀ ਹਾਂ ਕੱਚੀਆਂ ਹਨ ਮਸਜਿਦ ਅੱਛਾ ਤੁਹਾਡਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਦੋਂ ਉੱਧਰੋਂ ਆਏ ਹੋ ਰਾਜ ਕੋਈ ਨੁਕਸਾਨ ਨਹੀਂ ਹੋਇਆ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਕਿਸੇ ਨਾਲ ਨਹੀਂ ਹੋਇਆ ਕੋਈ ਬੀਬੀ ਬੱਚਾ ਕੋਈ ਵੱਡਾ ਵਡੇਰਾ ਰਹਿ ਗਿਆ ਹੋਵੇ ਨਾ ਕੋਈ ਨਹੀਂ ਰਿਹਾ ਸਾਡੇ ਕਾਫਲੇ ਦੇ ਵਿੱਚ ਕੋਈ ਲੁੱਟ ਸਕੁੱਟ ਹੋਈ ਤੁਹਾਡਾ ਪਿੰਡ ਉਹ ਸਾਰਾ ਪਿੰਡ ਇੱਥੇ ਬੈਠਾ ਹੈ ਪਿਛਲਾ ਪਿੰਡ ਨਹੀਂ ਪਿਛਲਾ ਪਿੰਡ ਸਾਰੇ ਨੇ ਇੱਥੇ ਬੈਠੇ ਉਹ ਕਿੱਥੇ ਨੇ ਕੁਝ ਇੱਥੇ ਗੋਬਿੰਦਪੁਰੇ ਬਹਿ ਗਏ ਆ ਗੋਬਿੰਦਪੁਰਾ ਸਾਡੇ ਅੱਛਾ ਅੱਛਾ ਇੱਥੇ ਬਹਿ ਗਏ ਕੁਝ ਅਸੀਂ ਇੱਥੇ ਆ ਗਏ ਕੁਝ ਜਿਹੜੇ ਜਿਹਨਾਂ ਕੋਲ ਨਹੀਂ ਸੀ ਗੱਡੇ ਗੁੱਡੇ ਉਹ ਆਪਣਾ ਰੇਲ ਗੱਡੀਆਂ 'ਚ ਬਹਿ ਗਏ ਕਿਤੇ ਕੋਈ ਮੁਲਤਾਨ ਕੋਈ ਫੈਸਲਾਬਾਦ ਕੋਈ ਮੁਜ਼ੱਫਰਗੜ੍ਹ ਉਹ ਚੌਖੇ ਬੰਦੇ ਕਿੱਥੇ ਨੇ ਤੁਹਾਡੇ ਪਿੰਡ ਦੇ ਚੌਖੇ ਬੰਦੇ ਕਿੱਥੇ ਨੇ ਤੁਹਾਡੇ ਪਿੰਡ ਦੇ ਸਾਡੇ ਪਿੰਡ ਦੇ ਬੰਦੇ ਚੌਖੇ ਨੇ ਗੋਬਿੰਦਪੁਰੇ ਗੋਬਿੰਦ ਚਲੋ ਠੀਕ ਹੈ ਬਸ ਲਓ ਜੀ ਬਜ਼ੁਰਗਾਂ ਨਾਲ ਸਾਡੀ ਗੁਫ਼ਤਗੂ ਹੋਈ ਹੈ ਇਹਨਾਂ ਨੇ 47 ਤੋਂ ਪਹਿਲਾਂ ਜਿਹੜਾ ਇਹਨਾਂ ਦਾ ਪਿੰਡ ਹੈ ਉਹ ਹਾਲ ਅਹਵਾਲ ਸਾਰਾ ਇਹਨਾਂ ਨੇ ਦੱਸਿਆ ਇਹਨਾਂ ਨੂੰ ਆਪਣੇ ਇੱਕ ਦੋਸਤ ਦਾ ਨਾਮ ਯਾਦ ਹੈ ਉਹਨੂੰ ਯਾਦ ਕਰਦੇ ਨੇ ਇਹਨਾਂ ਕੋਲ ਇੱਕ ਗੱਲ ਪੁੱਛਣ ਵਾਲੀ ਹੈ ਪੁੱਛ ਲੈਂਦੇ ਹਾਂ ਉੱਥੇ ਜਾਣ 'ਤੇ ਦਿਲ ਕਰਦਾ ਆਹੋ ਦਿਲ ਤਾਂ ਕਰਦਾ ਹੀ ਕਰਦਾ ਨਾ ਅਤੇ ਜੇ ਤੁਹਾਨੂੰ ਉੱਥੇ ਛੱਡ ਆਈਏ ਤੁਹਾਡੇ ਪਿੰਡ ਦੇ ਬਾਹਰ ਤੁਹਾਨੂੰ ਉੱਥੇ ਤੁਹਾਡੇ ਪਿੰਡ ਦੇ ਬਾਹਰ ਛੱਡ ਆਈਏ ਅਤੇ ਆਪਣਾ ਘਰ ਲੱਭ ਲਓਗੇ ਮੈਂ ਪਛਾਣ ਲੱਗਾ ਮੇਰੇ ਤੋਂ ਨਿੱਕੇ ਕੋਲ ਕੋਈ ਨਹੀਂ ਪਛਾਣਿਆ ਜਾਣਾ ਨਹੀਂ ਮੈਂ ਤੁਹਾਨੂੰ ਪੁੱਛਣਾ ਪਿਆ ਨਿੱਕੇ ਨੂੰ ਤਾਂ ਪੁੱਛਦਾ ਨਹੀਂ ਪਿਆ ਤੁਸੀਂ ਪਛਾਣ ਲਓਗੇ ਆਪਣਾ ਘਰ ਪਛਾਣ ਲੱਗਾ ਤੁਹਾਡਾ ਘਰ ਪਿੰਡੋਂ ਕਿਹੜੇ ਪਾਸੇ ਸੀ ਇਹ ਦੱਖਣ ਵਾਲੇ ਪਾਸੇ ਅੱਛਾ ਅਤੇ ਤੁਹਾਡੇ ਘਰ ਦੇ ਨਾਲ ਕਿਹਦਾ ਘਰ ਸੀ ਸਾਡਾ ਮਹੱਲਾ ਸੀ ਵਾਹਵਾ ਤੁਹਾਡੇ ਫਿਰ ਚੜ੍ਹਦੇ ਪਾਸੇ ਸਾਡੇ ਘਰਾਂ ਦੇ ਨਾਲ ਉਹ ਸਿੱਖ ਸਨ ਤੁਹਾਡੇ ਘਰ ਦੇ ਨਾਲ ਕਿਹਦਾ ਘਰ ਸੀ ਆਪਣਾ ਹੀ ਸਾਡੀ ਚਾਚੇ ਬਾਬੇ ਸਨ ਸਾਡੇ ਚਾਚੇ ਬਾਬੇ ਅਤੇ ਕਦੀ ਖਾਬ 'ਚ ਵੀ ਗਏ ਹੋ ਹਾਂਜੀ ਕਦੀ ਖਾਬ 'ਚ ਗਏ ਹੋ ਆਪਣੇ ਪਿੰਡ ਕਦੀ ਖਾਬ ਆਇਆ ਖਾਬ ਬੜੇ ਅੱਛਾ ਪਿੰਡ ਦੇ ਬੜੇ ਆਉਂਦੇ ਨੇ ਉਹਨਾਂ ਉੱਥੋਂ ਦੇ ਕਿੰਨਾ ਚਿਰ ਆਉਂਦੇ ਰਹੇ ਨੇ ਕਿ ਹੁਣ ਵੀ ਆਉਂਦੇ ਨੇ ਰਾਤ ਨੂੰ ਕਦੇ ਕਿਤੇ 5-6 ਦਿਨ ਹੀ ਆਉਂਦੇ ਰਹਿੰਦੇ ਨੇ ਉੱਥੇ ਪਿੰਡ ਟੁਰ ਜਾਂਦੇ ਹੋ ਖਾਬ 'ਚ ਆਪਣੀ ਜ਼ਮੀਨ 'ਚ ਫਿਰਦੇ ਹੋ ਪਿੰਡ ਦੀਆਂ ਗਲੀਆਂ 'ਚ ਫਿਰਦੇ ਹੋ ਪਿੰਡ ਦੀ ਗਲੀਆਂ 'ਚ ਫਿਰਦੇ ਜੇ ਆਖ ਗੁਰਜੀ ਆਪਣੀ ਮੰਜੀ 'ਤੇ ਹੁੰਦੇ ਆ ਅੱਛਾ ਲਓ ਜੀ ਬਜ਼ੁਰਗ ਖਾਬ 'ਚ ਵੀ ਚਲੇ ਜਾਂਦੇ ਨੇ ਅਜੇ ਤੱਕ ਇਹਨਾਂ ਨੂੰ ਆਪਣਾ ਪਿੰਡ ਉਹ ਧਰਤੀ ਜਿੱਥੇ ਪੈਦਾ ਹੋਏ ਜਿੱਥੇ ਇਹਨਾਂ ਦੇ ਵੱਡੇ ਵੱਡੇ ਰਹੇ ਉਹ ਯਾਦ ਆਉਂਦੀ ਹੈ ਅਤੇ ਇਹਨਾਂ ਨੇ ਸਾਰੀ ਗੱਲਬਾਤ ਸਾਨੂੰ ਦੱਸੀ ਹੈ ਜਿਸ ਤਰ੍ਹਾਂ 47 'ਚ ਉੱਥੋਂ ਹਿਜਰਤ ਕਰਕੇ ਆਏ ਫਿਰ ਇੱਥੇ ਆਬਾਦ ਹੋਏ ਅਤੇ ਅਸੀਂ ਬੜੇ ਮਸ਼ਕੂਰ ਹਾਂ ਚੌਧਰੀ ਰਮਜ਼ਾਨ ਸਿੱਧੂ ਸਾਹਿਬ ਦੇ ਜਿਨ੍ਹਾਂ ਨੇ ਸਾਡੇ ਵਾਸਤੇ ਸਾਰਾ ਪ੍ਰੋਗਰਾਮ ਬਣਾਇਆ ਉੱਥੇ ਬਾਕੀ ਦੋਸਤਾਂ ਦੇ ਵੀ ਅਸਲਾਮ ਵਾਲੇਕੁਮ